ਜਸ ਪੰਜਾਬੀ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਕਿ ਤੁਹਾਡੇ ਸੈਂਡੀ ਸਿੰਘ ਵੱਲੋਂ ਫੇਰ ਫੜੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੈ ਪੂਰੀ ਦੁਨੀਆ ਦੇ ਵਿੱਚ ਅਲੱਗ ਅਲੱਗ ਤਰ੍ਹਾਂ ਦੇ ਪ੍ਰੋਫੈਸ਼ਨਸ ਹੁੰਦੇ ਨੇ, ਬਹੁਤ ਤਰ੍ਹਾਂ ਦੇ ਕੰਮ ਹੁੰਦੇ ਨੇ, ਪਰ ਇੱਕ ਪ੍ਰੋਫੈਸ਼ਨ, ਇੱਕ ਕੰਮ ਇਸ ਤਰ੍ਹਾਂ ਦਾ ਵੀ ਹੈ ਜੋ ਤੁਹਾਨੂੰ ਤੁਹਾਡੇ ਮਰਨ ਦੇ ਫਾਇਦੇ ਦੱਸਦਾ ਹੈ। ਤੁਹਾਨੂੰ ਸੁਣ ਕੇ ਥੋੜ੍ਹਾ ਅਜੀਬ ਲੱਗ ਰਿਹਾ ਹੋਏਗਾ, ਹੈ ਨਾ, ਮਰਨ ਦੇ ਫਾਇਦੇ। ਮੈਂ ਗੱਲ ਕਰ ਰਿਹਾ ਇੰਸ਼ੋਰੈਂਸ ਸੈਕਟਰ ਦੀ। ਸੋ ਇੱਕ ਬਹੁਤ ਲੰਬੇ ਟਾਈਮ ਤੋਂ ਇੱਕ ਇੰਸ਼ੋਰੈਂਸ ਸੈਕਟਰ ਵਾਲਾ ਸਾਨੂੰ ਫੋਨ ਕਰ ਕਰਕੇ ਤੰਗ ਕਰ ਰਿਹਾ ਸੀ ਅਤੇ ਸਾਡੇ ਸਟੂਡੀਓ ਦੇ ਬਾਹਰ ਚੱਕਰ ਵੀ ਲਗਾ ਰਿਹਾ ਸੀਗਾ ਧੱਕੇ ਨਾਲ ਹੀ। ਸੋ ਸਾਡੇ ਸਟੂਡੀਓ ਵਿੱਚ ਅਸੀਂ ਉਸਨੂੰ ਬੁਲਾਇਆ। ਮੈਂ ਸੋਚਿਆ ਚਲੋ ਮੈਂ ਉਹਨਾਂ ਦੀ ਇੰਟਰਵਿਊ ਲੈ ਲਵਾਂਗਾ ਅਤੇ ਉਹ ਸਾਨੂੰ ਆਪਣੀ ਪੋਲਿਸੀ ਦੀਆਂ ਕੋਈ ਜਿਹੜੀ ਵੀ ਸਕੀਮ ਉਹਨਾਂ ਦੀ ਹੁੰਦੀ ਆ ਉਹ ਸਾਨੂੰ ਸਮਝਾ ਦੇਣਗੇ। ਤਾਂ ਯਮਰਾਜ ਇੰਸ਼ੋਰੈਂਸ ਕੰਪਨੀ ਤੋਂ ਆਏ ਨੇ ਟਿੰਕੂ ਸਿੰਘ ਜੀ। ਸੋ ਪਲੀਜ਼ ਵੈਲਕਮ ਟਿੰਕੂ ਸਿੰਘ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਤੁਹਾਡੇ? ਮੈਂ ਬਹੁਤ ਵਧੀਆ ਭਾਅ ਜੀ, ਪਰ ਇਸ ਤੋਂ ਪਹਿਲਾਂ ਕਿ ਤੁਹਾਡੀ ਹਾਲਤ ਜੇ ਖਰਾਬ ਹੋਵੇ, ਤੁਸੀਂ ਮੇਰੇ ਕੋਲੋਂ ਇੰਸ਼ੋਰੈਂਸ ਕਰਵਾ ਲਓ ਜੀ। ਮੇਰੇ ਕੋਲ ਬਹੁਤ ਬਹੁਤ ਵਧੀਆ ਵਧੀਆ ਪਲਾਨ ਹੈ ਜੀ ਤੁਹਾਡੇ ਵਾਸਤੇ। ਦੇਖੋ ਜੇ ਤੁਸੀਂ ਘਰ ਰੋਟੀ ਖਾਂਦੇ ਖਾਂਦੇ ਮਰ ਗਏ ਉਹਦੇ ਵਾਸਤੇ ਮੇਰੇ ਕੋਲ ਅਲੱਗ ਤੋਂ ਪਲਾਨ ਹੈਗਾ ਹੈ ਜੀ। ਜੇ ਤੁਸੀਂ ਬਾਥਰੂਮ ਦੇ ਵਿੱਚ ਨਹਾਉਂਦੇ ਨਹਾਉਂਦੇ ਮਰ ਗਏ ਜੀ ਉਹਦੇ ਵਾਸਤੇ ਮੇਰੇ ਕੋਲ ਅਲੱਗ ਤੋਂ ਪਲਾਨ ਹੈਗਾ ਜੀ। ਤੁਸੀਂ ਸੜਕ 'ਤੇ ਜਾਂਦੇ ਹੋਏ ਮਰ ਗਏ ਉਹਦੇ ਵਾਸਤੇ ਮੇਰੇ ਕੋਲ ਅਲੱਗ ਤੋਂ ਪਲਾਨ ਹੈ ਜੀ। ਤੁਸੀਂ ਜੇ ਦਫ਼ਤਰ ਦੇ ਵਿੱਚ ਨਾ ਬੌਸ ਦੀਆਂ ਗਾਲਾਂ ਗੁਲਾਂ ਖਾਂਦੇ ਹੋਏ ਮਰ ਗਏ ਉਹਦੇ ਵਾਸਤੇ ਅਲੱਗ ਤੋਂ ਪਲਾਨ ਹੈ ਜੀ। ਔਰ ਹੋਰ ਤਾਂ ਹੋਰ ਜੀ, ਤੁਸੀਂ ਜੇ ਆਪਣੀ ਘਰ ਵਾਲੀ ਨਾਲ ਲੜਾਈ ਕਰਦੇ ਕਰਦੇ ਮਰ ਗਏ ਜੀ ਜਮਾਂ ਹੀ ਉਹਦੇ ਵਾਸਤੇ ਬਹੁਤ ਵਧੀਆ ਪਲਾਨ ਹੈ ਮੇਰੇ ਕੋਲ ਤੁਹਾਡੇ ਵਾਸਤੇ। ਉਹ ਯਾਰ, ਤੁਸੀਂ ਬੰਦੇ ਨੂੰ ਮਾਰਨ ਤੋਂ ਇਲਾਵਾ ਹੋਰ ਕੋਈ ਤੁਹਾਨੂੰ ਗੱਲ ਹੀ ਨਹੀਂ ਕਰਨੀ ਆਉਂਦੀ ਹੈਗੀ ਹੈ? ਹਮੇਸ਼ਾ ਬੰਦੇ ਨੂੰ ਮਾਰਦੇ ਰਹਿੰਦੇ ਹੋ। ਉਹ ਸੈਂਡੀ ਭਾਅ ਜੀ, ਦੇਖੋ ਜਿਵੇਂ ਵਕੀਲਾਂ ਦੇ ਕੋਲ ਜੀ ਕੇਸ ਆਉਂਦੇ ਆ, ਹੈ ਨਾ, ਔਰ ਡਾਕਟਰਾਂ ਦੇ ਕੋਲ ਜੀ ਪੇਸ਼ੈਂਟ ਆਉਂਦੇ ਆ, ਹੈ ਨਾ, ਅਤੇ ਉਹਨਾਂ ਦਾ ਕੰਮ ਕਿਵੇਂ ਚੱਲੂਗਾ ਜੀ ਉਹਨਾਂ ਕੋਲੋਂ ਇਹ ਕੰਮ ਨਾ ਆਵੇ ਜੀ? ਉੱਦਾਂ ਹੀ ਸਾਡਾ ਕੰਮ ਵੀ ਇੱਦਾਂ ਚੱਲਦਾ ਹੈ। ਉਹ ਯਾਰ, ਇਹਨਾਂ ਇੰਸ਼ੋਰੈਂਸ ਸੈਕਟਰ ਵਾਲਿਆਂ ਦੇ ਕੋਲ ਨਾ ਤੁਹਾਡੇ ਕੋਲ ਕੋਈ 10 ਮਿੰਟ ਬਹਿ ਕੇ ਜਾਵੇ, ਬਸ ਤੁਸੀਂ ਉਹਨੂੰ ਜੀਣ ਨਾਲੋਂ ਵੱਧਣਾ ਤੁਸੀਂ ਮਰਨ ਦੇ ਫਾਇਦੇ ਗਿਣਾਉਣ ਲੱਗ ਜਾਂਦੇ ਹੋ। ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੀ ਸਕੀਮ ਨਹੀਂ ਹੈਗੀ ਜਿਹੜੀ ਮਰਨ ਤੋਂ ਇਲਾਵਾ ਹੋਵੇ, ਜਿਹਦੇ 'ਚ ਬੰਦੇ ਨੂੰ ਮਰਨ ਦੀ ਜ਼ਰੂਰਤ ਨਾ ਪਵੇ? ਮਤਲਬ ਲੱਥਾ ਫਾਮਾ ਟੁੱਟ ਜਾਣ ਤਾਂ ਕੋਈ ਕਲੇਮ ਲੈ ਸਕੇ, ਜਾਂ ਫਿਰ ਚੀਟਾ ਝਰੂਟਾ ਪੈ ਜਾਣ ਤਾਂ ਕੋਈ ਕਲੇਮ ਲੈ ਸਕੇ, ਜਾਂ ਫਿਰ ਕਿਸੇ ਬੰਦੇ ਨਾਲ ਜਦੋਂ ਕੋਈ ਲੜਾਈ ਹੋ ਜਾਵੇ ਉਹ ਗਾਲਾਂ ਗੁਲਾਂ ਕੱਢੇ ਤਾਂ ਅਸੀਂ ਉਹਦਾ ਵੀ ਕਲੇਮ ਲੈ ਸਕੀਏ ਕੋਈ? ਵੇਖੋ ਸੈਂਡੀ ਭਾਅ ਜੀ, ਜਿਵੇਂ ਤੁਸੀਂ ਕਾਰ ਖਰੀਦਦੇ ਹੋ ਜੀ, ਤੁਸੀਂ ਆਪਣੀ ਕਾਰ ਦੀ ਇੰਸ਼ੋਰੈਂਸ ਵੀ ਕਰਵਾਉਂਦੇ ਹੋ, ਹੈ ਨਾ। ਜਦੋਂ ਤੁਸੀਂ ਮਕਾਨ ਖਰੀਦਦੇ ਹੋ ਕੋਈ, ਤਾਂ ਫਿਰ ਤੁਸੀਂ ਮਕਾਨ ਦੀ ਵੀ ਇੰਸ਼ੋਰੈਂਸ ਕਰਵਾਉਂਦੇ ਹੋ। ਹੁਣ ਅਸੀਂ ਤੁਹਾਡੇ ਇੰਨੇ ਸੋਹਣੇ ਸਟੂਡੀਓ ਵਿੱਚ ਬੈਠੇ ਹਾਂ, ਮੈਨੂੰ ਪੱਕਾ ਪਤਾ ਹੈ ਤੁਸੀਂ ਇਹਦੀ ਵੀ ਇੰਸ਼ੋਰੈਂਸ ਕਰਵਾਈ ਹੋਏਗੀ, ਹੈ ਨਾ, ਅਤੇ ਤੁਸੀਂ ਆਪਣੀ ਇੰਸ਼ੋਰੈਂਸ ਕਿਉਂ ਨਹੀਂ ਕਰਵਾਉਣਾ ਚਾਹੁੰਦੇ? ਤੁਸੀਂ ਆਪਣੀ ਇੰਸ਼ੋਰੈਂਸ ਕਰਵਾਓ, ਕੀ ਗੱਲ, ਤੁਸੀਂ ਆਪਣੀ ਫੈਮਿਲੀ ਨੂੰ ਪਿਆਰ ਨਹੀਂ ਕਰਦੇ ਜੀ? ਉਹ ਠੀਕੋ ਜੀ, ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਮੈਂ ਪਰ ਆਪਣੀ ਫੈਮਿਲੀ ਨਾਲ ਵੱਧ ਮੈਂ ਆਪਣੇ ਆਪ ਨੂੰ ਬਹੁਤ ਪਿਆਰ ਕਰਦਾ, ਆਈ ਲਵ ਮਾਈ ਸੈਲਫ, ਇਸ ਲਈ ਮੈਂ ਆਪਣੀ ਇੰਸ਼ੋਰੈਂਸ ਨਹੀਂ ਕਰਵਾਉਣਾ ਚਾਹੁੰਦਾ। ਸੈਂਡੀ ਭਾਅ ਜੀ, ਆਹ ਪਰਸੋਂ ਦੀ ਗੱਲ ਹੈ ਜੀ, ਆਹ ਭੋਲੂ ਰਾਮ ਹੈ ਜੀ ਇੱਕ, ਉਹ ਮਰ ਗਿਆ
ਤੇ ਉਹਦੀ ਫੈਮਿਲੀ ਨੂੰ ਜੀ ਇੰਸ਼ੋਰੈਂਸ ਦੇ ਪੂਰੇ ਪੈਸੇ ਵੀ ਮਿਲ ਗਏ ਹੈ। ਮਰ ਗਿਆ? ਕਿਵੇਂ ਮਰ ਗਿਆ? ਉਹ ਜੀ ਆ ਜੰਗਲ 'ਚੋਂ ਲੰਘ ਰਿਹਾ ਸੀਗਾ, ਉਹਨੇ ਇੱਕ ਸੱਪ ਨੂੰ ਨਾ ਜੀ ਦਰਖਤ ਦੇ ਉੱਪਰ ਲਟਕਦੇ ਹੋਏ ਦੇਖ ਲਿਆ। ਉਹਨੇ ਸੱਪ ਨੂੰ ਜਾ ਕੇ ਫੜ ਲਿਆ ਅਤੇ ਸੱਪ ਨੂੰ ਜਾ ਕੇ ਬੋਲਿਆ, ਜੀ ਇਹ ਲਟਕਣ ਲੁਟਕਣ ਨਾਲ ਕੁਛ ਨਹੀਂ ਹੋਣਾ, ਆਪਣੀ ਮੰਮੀ ਨੂੰ ਕਹੋ ਮੈਨੂੰ ਨਾ ਕੰਪਲੈਨ ਪਲਾਇਆ ਕਰਨ। ਪਰਸੋਂ ਭੋਗ ਹੈ ਜੀ ਉਹਦਾ। ਟਿੰਕੂ ਸਿੰਘ ਜੀ ਨਾਲ ਅਸੀਂ ਗੱਲਾਂ ਹੋਰ ਵੀ ਕਰਾਂਗੇ, ਮਤਲਬ ਉਹਨਾਂ ਦੀ ਪੋਲਿਸੀਆਂ ਦੀ ਸਕੀਮਾਂ ਹੋਰ ਵੀ ਸੁਣਾਂਗੇ। ਤੁਹਾਡੇ ਨਾਲ ਤੁਹਾਨੂੰ ਪਤਾ ਹੈ ਮੌਜੂਦ ਨੇ ਧੱਕੇ ਨਾਲ ਹੀ ਆਏ ਹੋਏ ਇੰਸ਼ੋਰੈਂਸ ਸੈਕਟਰ ਤੋਂ, ਯਮਰਾਜ ਇੰਸ਼ੋਰੈਂਸ ਕੰਪਨੀ ਤੋਂ ਟਿੰਕੂ ਸਿੰਘ ਜੀ। ਟਿੰਕੂ ਜੀ, ਇਹ ਇੰਸ਼ੋਰੈਂਸ ਕਿਸਦਾ ਹੋ ਸਕਦਾ ਹੈ? ਸੈਂਡੀ ਭਾਅ ਜੀ ਕਿਸੇ ਦਾ ਵੀ ਹੋ ਸਕਦਾ ਹੈ ਜੀ, ਜਿਵੇਂ ਤੁਸੀਂ ਜਿਹਦਾ ਮਰਜ਼ੀ ਕਰਵਾ ਲਓ ਜੀ ਇੰਸ਼ੋਰੈਂਸ। ਤੁਸੀਂ ਆਪਣੀ ਘਰਵਾਲੀ ਦੀ ਕਰਵਾ ਲਓ, ਵਾਈਫ ਦੀ, ਤੁਸੀਂ ਆਪਣੇ ਬੇਟੇ ਦੀ ਇੰਸ਼ੋਰੈਂਸ ਕਰਵਾ ਲਓ, ਤੁਸੀਂ ਬੇਟੀ ਦੀ ਕਰਵਾ ਲਓ ਜੀ, ਆਪਣੇ ਪਾਪਾ ਮੰਮੀ ਦੀ ਵੀ ਤੁਸੀਂ ਇੰਸ਼ੋਰੈਂਸ ਕਰਵਾ ਸਕਦੇ ਹੋ ਜੀ। ਓਕੇ, ਮੈਨੂੰ ਇਹ ਦੱਸੋ ਮੈਂ ਆਪਣੀ ਗਰਲਫ੍ਰੈਂਡ ਦੇ ਪਿਆਰ ਦਾ ਇੰਸ਼ੋਰੈਂਸ ਕਰਵਾ ਸਕਦਾ ਹਾਂ? ਮਤਲਬ ਮੇਰੀ ਗਰਲਫ੍ਰੈਂਡ ਹੈ, ਮੈਂ ਉਹਦਾ ਇੰਸ਼ੋਰੈਂਸ ਕਰਵਾਉਣਾ ਚਾਹੁੰਦਾ, ਉਹਦੀ ਮੁਹੱਬਤ ਦਾ, ਪਿਆਰ ਦਾ। ਨਹੀਂ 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 ਸਰ ਜੀ, ਗਰਲਫ੍ਰੈਂਡ ਦਾ ਇੰਸ਼ੋਰੈਂਸ ਉਹ ਨਹੀਂ ਜੀ ਹੋ ਸਕਦਾ। ਕਾਸ਼ ਗਰਲਫ੍ਰੈਂਡ ਦੇ ਪਿਆਰ ਦਾ ਇੰਸ਼ੋਰੈਂਸ ਹੋ ਸਕਦਾ ਹੁੰਦਾ। ਭਾਅ ਜੀ ਤਾਂ ਪਿਆਰ ਕਰਨ ਤੋਂ ਪਹਿਲਾਂ ਨਾ ਬੰਦਾ ਪ੍ਰੀਮੀਅਮ ਦੀਆਂ ਕਿਸ਼ਤਾਂ ਭਰਦਾ ਰਹਿੰਦਾ, ਜੇ ਪਿਆਰ 'ਚ ਵਫਾ ਮਿਲਦੀ ਤਾਂ ਬਹੁਤ ਵਧੀਆ ਗੱਲ ਹੁੰਦੀ, ਪਰ ਜੇ ਕਿਤੇ ਧੋਖਾ ਧੁੱਖਾ ਮਿਲ ਜਾਂਦਾ ਆਸ਼ਿਕ ਨੂੰ, ਧੱਕਾ ਧੁੱਕਟ ਬੰਦਾ ਆਪਣੇ ਜਿਹੜਾ ਖਰਚਾ ਕੀਤਾ ਹੁੰਦਾ ਉਹਦਾ ਕਲੇਮ ਤਾਂ ਲੈ ਸਕਦਾ ਸੀ ਨਾ, ਹੈ ਨਾ? ਤੁਹਾਡਾ ਇੰਸ਼ੋਰੈਂਸ ਹੋਣਾ ਚਾਹੀਦਾ ਸੀ। ਨਹੀਂ ਸਰ, ਸਰ ਵੈਸੇ ਤੁਹਾਡੀ ਕਿੰਨੀ ਉਮਰ ਹੋ ਗਈ ਹੈ ਜੀ? ਮੈਂ 36 ਈਅਰਸ ਓਲਡ, 36 ਸਾਲ ਦਾ ਹੋ ਗਿਆ ਹਾਂ। ਦੇਖੋ ਜੀ, ਹੁਣ ਤੁਸੀਂ ਇੰਨੇ ਵੱਡੇ ਹੋ ਗਏ ਹੋ, ਹਾਲੇ ਤੱਕ ਤੁਸੀਂ ਕੋਈ ਪੋਲਿਸੀ ਉਹ ਨਹੀਂ ਲਈ ਹੈਗੀ, ਹੈ ਨਾ? ਫਿਰ ਤਾਂ ਜਿੰਨੇ ਵੱਡੇ ਤੁਹਾਡੀ ਉਮਰ ਤੁਹਾਡੀ ਹੋ ਗਈ ਹੈ 36 ਸਾਲ, ਤੁਹਾਡੇ ਕੋਲ ਤਾਂ ਟਾਈਮ ਹੀ ਨਹੀਂ ਬਚਿਆ ਜੀ, ਤੁਸੀਂ ਛੇਤੀ ਬਸ ਮਰਨ ਹੀ ਵਾਲੇ ਹੋ, ਜ਼ਿੰਦਗੀ ਥੋੜ੍ਹੀ ਰਹਿ ਗਈ ਤੁਹਾਡੀ। ਯਾਰ ਤੁਸੀਂ ਇੰਸ਼ੋਰੈਂਸ ਵਾਲੇ ਪਤਾ ਨਹੀਂ ਸਾਡੀਆਂ ਘਰ ਵਾਲੀਆਂ ਦੇ ਦਿਮਾਗ ਦੇ ਵਿੱਚ ਕੋਲ ਬੈਠ ਕੇ ਕੀ ਪਾ ਦਿੰਦੇ ਹੋ ਕਿ ਉਹਨਾਂ ਨੂੰ ਉਹਨਾਂ ਦੇ ਪਤੀ ਦੇ ਮਰਨ ਦੇ ਫਾਇਦੇ ਸਮਝਾ ਰਹੇ ਹੁੰਦੇ ਤੁਸੀਂ ਉਹਨਾਂ ਦੇ ਕੋਲ ਬੈਠ ਕੇ, ਅਤੇ ਉਹ ਵੀ ਦੰਡ ਕੱਢ ਕੇ ਆਰਾਮ ਨਾਲ ਖੁਸ਼ ਹੋ ਕੇ ਉਹ ਪੋਲਿਸੀ ਸੁਣ ਰਹੀਆਂ ਹੁੰਦੀਆਂ ਆਪਣੇ ਪਤੀ ਦੇ ਮਰਨ ਦੀਆਂ। ਸਰ ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ ਜੀ, ਦੇਖੋ ਤੁਸੀਂ ਸਾਨੂੰ ਬਦਨਾਮ ਨਾ ਕਰੋ ਜੀ, ਪਲੀਜ਼। ਹੈ ਬਦਨਾਮ? ਮੈਂ ਇੱਕ ਗੱਲ ਸੁਣਾਉਂਦਾ ਤੁਹਾਨੂੰ, ਮੇਰੇ ਘਰ ਦੇ ਨਾਲ ਸ਼ਰਮਾ ਜੀ ਰਹਿੰਦੇ ਨੇ, ਕੁਛ ਦਿਨ ਪਹਿਲਾਂ ਮੈਂ ਸੁਣਿਆ ਸ਼ਰਮਾ ਜੀ ਆਪਣੀ ਘਰਵਾਲੀ ਨੂੰ ਖਵਾ ਰਹੇ ਸੀ, ਤੂੰ ਫਜ਼ੂਲ ਖਰਚ ਨਾ ਕਰਿਆ ਕਰ, ਬਹੁਤ ਜ਼ਿਆਦਾ ਬਹੁਤ ਖਰਚ ਕਰਦੀ ਹੈ। ਉਹ ਕਹਿੰਦੀ ਤੁਸੀਂ ਜੋ ਕਰਦੇ ਹੋ ਉਹ ਕਹਿੰਦਾ ਮੈਂ ਕੀ ਫਜ਼ੂਲ ਖਰਚ ਕਰਦਾ। ਉਹ ਕਹਿੰਦੀ ਕਿੰਨੇ ਸਾਲ ਹੋ ਗਏ ਤੁਹਾਨੂੰ ਇੰਸ਼ੋਰੈਂਸ ਦੀਆਂ ਕਿਸ਼ਤਾਂ ਭਰਦੇ ਨੂੰ? ਮੈਨੂੰ ਹਾਲੇ ਤੱਕ ਉਹ ਕੋਈ ਕੰਮ ਤਾਂ ਆਇਆ ਨਹੀਂ ਹੈਗਾ ਮੇਰੇ। ਸਰ ਤੁਹਾਨੂੰ ਪਤਾ ਨਹੀਂ ਜੀ, ਜਿਹੜੀ ਸਾਡੀ ਇੰਸ਼ੋਰੈਂਸ ਕੰਪਨੀ ਯਮਰਾਜ ਹੈਗੀ ਹੈ ਨਾ, ਇਹ ਸਭ ਤੋਂ ਪੁਰਾਣੀ ਕੰਪਨੀ ਹੈਗੀ ਹੈ ਜੀ। ਇਹ ਅਸੀਂ ਰਾਵਣ 'ਚ ਲੱਖ ਬੁਰਾਈਆਂ ਸੀਗੀਆਂ ਜੀ,
ਪਰ ਉਹਨੇ ਇੱਕ ਕੰਮ ਚੰਗਾ ਕੀਤਾ ਸੀ ਜੀ, ਸਾਡੇ ਕੋਲੋਂ ਇੰਸ਼ੋਰੈਂਸ ਕਰਵਾਈ ਸੀਗੀ, ਉਹ ਵੀ ਆਪਣੇ 10 ਦੇ 10 ਸਿਰਾਂ ਦੀ ਜੀ। ਅਸੀਂ ਤਾਂ ਉਹਨੂੰ ਕਨਸੈਸ਼ਨ ਵੀ ਦਿੱਤਾ ਸੀਗਾ ਜੀ, ਅਸੀਂ 8 ਸਿਰਾਂ ਨਾਲ ਨਾ 2 ਸਿਰਾਂ ਦੀ ਫ੍ਰੀ 'ਚ ਇੰਸ਼ੋਰੈਂਸ ਕੀਤੀ ਸੀਗੀ ਜੀ। ਸ਼ਰਮਨ ਜੀ, ਬਹੁਤ ਅਜੀਬ ਜੀ ਪੋਲਸੀਆਂ ਸਮਝਾ ਰਹੇ ਨੇ, ਪੋਲਸੀਜ਼ ਹੋਰ ਵੀ ਇਹਨਾਂ ਕੋਲੋਂ ਸਮਝਾਂਗੇ, ਜੋ ਅੱਛੀ ਲੱਗੇਗੀ ਆਪਾਂ ਦੇਖਾਂਗੇ। ਸੋ ਯਮਰਾਜ ਕੰਪਨੀ ਤੋਂ ਇੰਸ਼ੋਰੈਂਸ ਏਜੰਟ ਸਾਡੇ ਕੋਲ ਆਏ ਹੋਏ ਨੇ, ਟਿੰਕੂ ਸਿੰਘ ਜੀ। ਟਿੰਕੂ ਜੀ, ਚਲੋ ਮੰਨ ਲਿਆ ਮੈਂ ਤੁਹਾਡੇ ਕੋਲੋਂ ਇੰਸ਼ੋਰੈਂਸ ਕਰਵਾ ਲੈਂਦਾ ਹਾਂ, ਤੁਹਾਡੇ ਤੋਂ ਮਤਲਬ ਮੇਰੀ ਫੈਮਿਲੀ ਨੂੰ ਤਾਂ ਮੇਰੇ ਮਰਨ ਤੋਂ ਬਾਅਦ ਬਹੁਤ ਸਾਰੇ ਫਾਇਦੇ ਹੋਣਗੇ, ਲੇਕਿਨ ਮੈਨੂੰ ਉਹਦਾ ਕੀ ਫਾਇਦਾ ਹੋਏਗਾ? ਹਾਂ ਵਟ ਸਰ, ਤੁਹਾਡਾ ਸਾਰਾ ਡਰ ਖਤਮ ਹੋ ਜਾਊਗਾ ਜੀ, ਪਹਿਲੀ ਗੱਲ। ਮਰਨ ਦਾ ਤੁਹਾਡਾ ਜਿਹੜਾ ਡਰ ਹੈਗਾ ਨਾ, ਬਿਲਕੁਲ ਖਤਮ ਹੋ ਜਾਊਗਾ, ਮੌਤ ਤੋਂ ਤੁਹਾਨੂੰ ਡਰ ਹੀ ਨਹੀਂ ਲੱਗੇਗਾ। ਤੁਸੀਂ 140 ਦੀ ਸਪੀਡ 'ਤੇ ਗੱਡੀ ਚਲਾਓਗੇ, ਪੈਰਾ ਗਲਾਈਡਿੰਗ ਕਰੋਗੇ ਜੀ, ਹੈ ਸਮੁੰਦਰ ਵਿੱਚ ਪੁੱਠੀਆਂ ਛਿੱਧੀਆਂ ਛਾਲਾਂ ਮਾਰੋਗੇ, ਜੰਗਲ ਵਿੱਚ ਤੁਸੀਂ ਪੈਦਲ ਵੀ ਸ਼ਰੇਆਮ ਘੁੰਮੋਗੇ, ਸ਼ੇਰਾਂ ਸ਼ੂਰਾਂ ਦਾ ਵੀ ਡਰ ਨਹੀਂ ਰਹੂਗਾ ਤੁਹਾਨੂੰ। ਉਹ ਹੋਰ ਤਾਂ ਹੋਰ ਭਾਜੀ, ਤੁਸੀਂ ਭਾਬੀ ਜੀ ਦੇ ਅੱਗੇ ਵੀ ਨਹੀਂ ਡਰੋਗੇ। ਓਕੇ, ਤਾਂ ਹੀ ਮੈਂ ਸੋਚਾਂ ਜਿਹੜੇ ਸੜਕਾਂ 'ਤੇ ਪਾਗਲਾ ਵਾਂਗ ਗੱਡੀ ਚਲਾਉਂਦੇ ਨੇ, ਐਨੀ ਤੇਜ਼ ਤੇਜ਼, ਆ ਮੁੰਡੇ ਮੋਟਰਸਾਈਕਲਾਂ 'ਤੇ ਸੜਕਾਂ 'ਤੇ ਕਰਤੱਵ ਜਿਹੇ ਦਿਖਾਉਂਦੇ ਰਹਿੰਦੇ ਨੇ, ਜਿਹੜੇ ਹੈ ਨਾ ਬੰਦ ਫਾਟਕਾਂ ਦੇ, ਰੇਲਵੇ ਦੇ ਫਾਟਕਾਂ ਦੇ ਵਿੱਚੋਂ ਵੀ ਲੰਘ ਜਾਂਦੇ ਨੇ, ਹੈ ਨਾ। ਮੈਨੂੰ ਲੱਗਦਾ ਉਹ ਘਰ 'ਚ ਸੋਚ ਕੇ ਨਿਕਲਦੇ ਹੋਣੇ ਨੇ ਕਿ ਇੰਸ਼ੋਰੈਂਸ ਦਾ ਪੂਰਾ ਪੂਰਾ ਲਾਭ ਲੈਣਾ ਹੈ ਅਸੀਂ, ਹੈ ਨਾ, ਇੰਸ਼ੋਰੈਂਸ ਕਰਵਾਇਆ ਹੋਣਾ ਉਹਨਾਂ ਨੇ। ਬਿਲਕੁਲ ਜੀ, ਇਹੀ ਤਾਂ ਮੈਂ ਕਹਿ ਰਿਹਾ ਕਿ ਮੌਤ ਦਾ ਡਰ ਹੀ ਖਤਮ ਹੋ ਜਾਂਦਾ ਹੈ ਜੀ, ਇਹ ਫਾਇਦਾ ਹੈ। ਇਹ ਕਮਾਲ ਹੈ ਯਾਰ, ਮੈਂ ਤਾਂ ਐਵੇਂ ਰੋਜ਼ ਪੈਗਲ ਗਾ ਕੇ ਸ਼ੇਰ ਬਣਦਾ ਪਿਆ ਸੀਗਾ, ਮੈਨੂੰ ਲੱਗਦਾ ਹੈ ਕਿ ਬੰਦੇ ਨੂੰ ਇੱਕ ਅੱਧੀ ਪਾਲਿਸੀ ਕਰਵਾ ਲੈਣੀ ਚਾਹੀਦੀ ਹੈ, ਬੰਦੇ ਦਾ ਡਰ ਹੀ ਖਤਮ ਹੋ ਜਾਏਗਾ। ਇੱਕ ਚੀਜ਼ ਮੈਂ ਬਹੁਤ ਨੋਟਿਸ ਕੀਤੀ ਹੈ, ਮੇਰੇ ਨਾ ਇੱਕ ਗੁਆਂਢ ਦੇ ਵਿੱਚ ਇੱਕ ਵਰਮਾ ਜੀ ਰਹਿੰਦੇ ਨੇ, ਉਹਨਾਂ ਦੇ ਘਰ ਬਹੁਤ ਸਾਰੇ ਮਹਿਮਾਨ ਆਉਂਦੇ ਰਹਿੰਦੇ ਹੁੰਦੇ ਸੀਗੇ, ਉਹਨਾਂ ਨੂੰ ਭੀੜ ਪਈ ਰਹਿੰਦੀ ਸੀ ਉਹਨਾਂ ਦੇ ਘਰ। ਉਹਨਾਂ ਨੇ ਕੀ ਕੀਤਾ, ਇੱਕ ਇੰਸ਼ੋਰੈਂਸ ਏਜੰਟ ਵਾਲਾ ਇੱਕ ਬੋਰਡ ਬਾਹਰ ਆਪਣੇ ਘਰ ਦੇ ਬਾਹਰ ਲਗਾ ਦਿੱਤਾ, ਬੋਰਡ ਦੇਖਣ ਤੋਂ ਬਾਅਦ ਉਹਨਾਂ ਦੇ ਘਰ ਕੋਈ ਆਉਂਦਾ ਹੀ ਨਹੀਂ ਹੈਗਾ, ਉਹ ਕਿਸੇ ਨੂੰ ਫੋਨ ਵੀ ਕਰਦੇ ਹੈ ਨਾ, ਤਾਂ ਉਹਨਾਂ ਦੇ ਕੋਲ ਫੋਨ ਕੋਈ ਵੀ ਨਹੀਂ ਚੱਕਦਾ ਹੈਗਾ। ਉਸ ਤੋਂ ਬਾਅਦ ਮੈਂ ਨਹੀਂ ਕਰਵਾਉਣੀ ਇੰਸ਼ੋਰੈਂਸ। ਮੈਨੂੰ ਲੱਗਦਾ ਮੈਨੂੰ ਆਪਣਾ ਬ੍ਰਹਮ ਅਸਤਰ ਹੁਣ ਕੱਢਣਾ ਹੀ ਪੈਣਾ ਹੈ ਜੀ। ਤੁਸੀਂ ਵੀ ਦਰਸ਼ਕੋ ਮਾੜੇ ਜਿਹਾ ਹੁਣ ਧਿਆਨ ਦਿਓ ਇਸ ਗੱਲ 'ਤੇ, ਜੇ ਤੁਸੀਂ ਇੰਸ਼ੋਰੈਂਸ ਨਹੀਂ ਕਰਵਾਉਣੀ ਹੈ। ਸੈਂਡੀ ਭਾਅ ਜੀ, ਕਿੰਨੀ ਉਮਰ ਦੱਸੀ ਤੁਸੀਂ ਮੈਨੂੰ ਆਪਣੀ? ਮੇਰੀ ਉਮਰ 36 ਈਅਰਸ ਹੈ। ਹਾਂ, ਮੋਬਾਈਲ ਖੋਲ੍ਹੋ ਜੀ, ਕੈਲਕੂਲੇਟਰ ਖੋਲ੍ਹੋ ਆਪਣਾ, ਲਿਖੋ ਜੀ, ਤੁਹਾਡੀ ਉਮਰ 36 ਸਾਲ ਹੈ ਨਾ। ਇਹ ਇੱਕ ਬੰਦੇ ਦੀ ਤੁਸੀਂ ਉਮਰ ਕਿੰਨੀ ਸਮਝਦੇ ਹੋ, ਕਿੰਨੀ ਕੁ ਹੁੰਦੀ ਹੈਗੀ ਹੈ ਟੋਟਲ? ਸਰ 70 ਕੁ ਸਾਲ। 70 × 365 ਇਹ ਬਣ ਗਏ ਜੀ 25,550 ਦਿਨ ਇੱਕ ਬੰਦੇ ਕੋਲ ਟੋਟਲ ਹੁੰਦੇ ਆ ਜੀ, ਹੈ ਨਾ। ਤੁਹਾਡੀ ਉਮਰ ਹੈਗੀ ਆ ਜੀ 36 ਸਾਲ, ਹੁਣ 36 × 365 ਕਰੋ ਤਾਂ ਬਣਦੇ ਆ 13,140 ਦਿਨ ਜਿਹੜੇ ਤੁਹਾਡੇ ਹੋ ਗਏ ਖਤਮ ਜੀ। ਹੁਣ ਬੰਦੇ ਦੀ ਉਮਰ 70 ਸਾਲ ਮੁਤਾਬਿਕ ਟੋਟਲ ਦਿਨ ਹੁੰਦੇ ਆ ਜੀ 25,550,
ਆਪਾਂ ਮਾਈਨਸ ਕਰ ਦਿੰਦੇ ਉਹਦੇ ਵਿੱਚੋਂ ਤੁਹਾਡੇ 13,140 ਦਿਨ, ਤੁਹਾਡੇ ਕੋਲ ਰਹਿ ਗਏ ਜੀ 12,410 ਦਿਨ ਟੋਟਲ ਜਿਹੜੇ ਬਚੇ ਹੈ ਤੁਹਾਡੇ। ਹੁਣ ਉਹਦੇ ਵਿੱਚੋਂ ਵੀ ਤੁਹਾਡਾ ਰੋਟੀ ਖਾਣ ਦਾ ਟਾਈਮ ਕੱਢ ਕੇ, ਸੌਣ ਦਾ ਟਾਈਮ ਕੱਢ ਕੇ, ਨਹਾਉਣ ਧੋਣ ਦਾ ਟਾਈਮ ਕੱਢ ਕੇ, ਆ ਬੜੀ ਮੁਸ਼ਕਿਲ ਦੇ ਨਾਲ ਤੁਹਾਡੇ ਕੋਲ 8,000 ਦਿਨ ਬਚਦੇ ਆ ਜੀ। ਹਾਂਜੀ ਹਾਂਜੀ, ਹੁਣ ਤੁਸੀਂ ਮੈਨੂੰ ਤਾਂ ਨਾ ਕਰ ਸਕਦੇ ਹੋ ਜੀ, ਪਰ ਜੇ ਕਿਤੇ ਜਮਰਾਜ ਆ ਗਿਆ ਨਾ, ਉਹ ਤੁਸੀਂ ਉਹਨੂੰ ਨਾ ਨਹੀਂ ਕਰ ਸਕਦੇ। ਉਹ ਨਾ ਜੀ, ਤੁਸੀਂ ਇਸ ਤਰ੍ਹਾਂ ਕਰੋ ਜੀ, ਮੈਨੂੰ ਇਜਾਜ਼ਤ ਦਿਓ, ਮੈਂ ਸਤਿ ਸ਼੍ਰੀ ਅਕਾਲ ਬੁਲਾਉਂਦਾ ਤੁਹਾਨੂੰ, ਮੈਂ ਇੱਕ ਪੋਲਿਸੀ ਕਰਵਾ ਲਵਾਂ ਸਰ ਦੇ ਕੋਲੋਂ, ਤੁਹਾਨੂੰ ਜਾ ਦਿੱਤਾ 8,000 ਦਿਨ ਰਹਿ ਗਏ ਮੇਰੇ ਸਿਰਫ, ਸਰ ਤੁਸੀਂ ਪੋਲਿਸੀ ਕਰੋ ਸਰ, ਇਹਨੂੰ ਸਤਿ ਸ਼੍ਰੀ ਅਕਾਲ ਜੀ, ਪਲੀਜ਼ ਮੈਨੂੰ ਇਜਾਜ਼ਤ ਦਿਓ, ਪਲੀਜ਼ ਇੱਕ ਪੋਲਿਸੀ ਕਰੋ ਸਰ, ਪਲੀਜ਼ ਚਲ ਜਲਦੀ। ਹਾਂਜੀ ਹੁਣ ਹੀ ਕਰਦੇ ਹਾਂ ਜੀ, ਲਓ ਮਾਰੋ ਸੈਨ। ਸਤਿ ਸ਼੍ਰੀ ਅਕਾਲ ਜੀ।